ਲੈ ਨੂਰ ਬਾਬੇ ਦੀ ਨਜ਼ਦੀਕੀ ਪਿੰਡ ਧਮਾਣਾ ਦੇ ਡੇਰਾ ਭਣਿਆਰਾ ਵਾਲਿਆਂ ਦੇ ਮੁਖੀ ਬਾਬਾ ਪਿਆਰਾ ਸਿੰਘ ਭਣਿਆਰਾ ਵਾਲਾ ਉਮਰਕਾਰ ਦਾ ਬੀਤੇ ਦਿਨ ਤੜਕਸਾਰ ਛਾਤੀ ਵਿੱਚ ਦਰਦ ਹੋਣ ਕਾਰਨ ਦੇਹਾਂਤ ਹੋ ਗਿਆ। ਮੌਕੇ 'ਤੇ ਮਿਲੀ ਜਾਣਕਾਰੀ ਅਨੁਸਾਰ ਬਾਬਾ ਭਣਿਆਰਾ ਵਾਲ ਦੀ ਸਿਹਤ ਪਿਛਲੇ ਕਈ ਦਿਨਾਂ ਤੋਂ ਖਰਾਬ ਚੱਲੀ ਆ ਰਹੀ ਸੀ, ਜਿਸ ਕਾਰਨ ਉਹਨਾਂ ਦੀ ਛਾਤੀ ਵਿੱਚ ਦਰਦ ਹੋਣ ਕਾਰਨ ਉਹਨਾਂ ਦੇ ਸੇਵਾਦਾਰਾਂ ਨੇ ਬਾਬਾ ਭਣਿਆਰੇ ਵਾਲੇ ਨੂੰ ਤੁਰੰਤ PGI ਚੰਡੀਗੜ੍ਹ ਪਹੁੰਚਾ ਦਿੱਤਾ, ਪਰ ਉਹਨਾਂ ਦੀ ਹਾਲਤ ਇੰਨੀ ਨਾਜ਼ੁਕ ਹੋ ਗਈ ਕਿ ਉਹਨਾਂ ਦੀ ਮੌਤ ਹੋ ਗਈ। ਡੇਰਾ ਮੁਖੀ ਦਾ ਅੰਤਿਮ ਸੰਸਕਾਰ ਅੱਜ ਉਹਨਾਂ ਦੇ ਜੱਦੀ ਪਿੰਡ ਧਮਾਣਾ ਵਿਖੇ ਪੂਰੀ ਧਾਰਮਿਕ ਮਰਿਆਦਾ ਨਾਲ ਕੀਤਾ ਗਿਆ। ਜ਼ਿਕਰਯੋਗ ਹੈ ਕਿ ਬਾਬਾ ਭਣਿਆਰੇ ਵਾਲਾ ਉੱਤਰ ਭਾਰਤ ਦੇ ਪ੍ਰਸਿੱਧ ਡੇਰਿਆਂ 'ਚੋਂ ਇੱਕ ਸੀ ਅਤੇ ਉਹ 1980 'ਚ ਰੂਪਨਗਰ ਜ਼ਿਲ੍ਹੇ ਦੇ ਪਿੰਡ ਧਮਾਣਾ 'ਚ ਆਪਣੇ ਪਿਤਾ ਤੁਲਸੀ ਰਾਮ ਦੀ ਮੌਤ ਤੋਂ ਬਾਅਦ ਇਸ ਪ੍ਰਸਿੱਧ ਡੇਰੇ ਦਾ ਸੰਚਾਲਨ ਉਹਨਾਂ ਨੇ ਹੀ ਸੰਭਾਲਿਆ ਸੀ। ਉਹਨਾਂ ਗਊ ਦੇ ਗਰੀਬਾਂ ਦੀ ਸੇਵਾ ਦਾ ਨਾਅਰਾ ਆਪਣੀ ਸੰਗਤ ਨੂੰ ਦਿੱਤਾ। ਬਾਬਾ ਭਣਿਆਰਾਵਾਲ ਦੇ ਹੁਣ ਤੱਕ ਤਕਰੀਬਨ 6 ਲੱਖ ਸ਼ਰਧਾਲੂ ਦੱਸੇ ਜਾ ਰਹੇ ਹਨ, ਜੋ ਕਿ ਜ਼ਿਆਦਾਤਰ ਪੰਜਾਬ ਦੇ ਮਾਲਵਾ ਖਿੱਤੇ ਨਾਲ ਸੰਬੰਧਿਤ ਹਨ। ਇਸ ਡੇਰੇ ਦੇ ਮੁਖੀ ਦੇ ਦੇਹਾਂਤ ਦੇ ਕਾਰਨ ਪੂਰੇ ਸ਼ਰਧਾਲੂਆਂ ਨੇ ਸੋਗ ਦੀ ਲਹਿਰ ਤੋੜ ਗਈ। ਅਗਲੇ ਕੀ ਪ੍ਰੋਗਰਾਮ ਹੈ? ਜੋ ਅੱਜ ਗੁਰੂ ਜੀ ਦਾ ਸੰਸਕਾਰ ਹੋਇਆ, ਅਗਲਾ ਪ੍ਰੋਗਰਾਮ ਸਾਡਾ ਵੀ 12 ਤਰੀਕ ਨੂੰ, ਅਸੀਂ ਜੋ ਇਹਨਾਂ ਦੀ ਕਿਰਿਆਕਰਮ ਹੈ 12 ਤਰੀਕ ਨੂੰ ਅਸੀਂ ਭੋਗ ਪਾਏ ਜਾਣਗੇ। ਸ਼ਰਧਾਂਜਲੀ ਸਮਾਰੋਹ, ਸ਼ਰਧਾਂਜਲੀ ਸਮਾਰੋਹ ਜਿਹੜਾ 12 ਤਰੀਕ ਨੂੰ ਦਾ ਪ੍ਰੋਗਰਾਮ ਰੱਖਿਆ ਸੀ, 12 ਤਰੀਕ ਦਾ ਦਿਨ ਰੱਖਿਆ ਸੀ, 12 ਤਰੀਕ ਨੂੰ ਭੋਗ ਪਾਏ ਜਾਣਗੇ। ਅੱਜ ਕਿੰਨੇ ਕੁ ਜਿਹੜੇ ਸ਼ਰਧਾਲੂ ਪਹੁੰਚੇ ਸੀ? ਅੱਜ ਤੁਸੀਂ ਆਪ ਦੇਖ ਰਹੇ ਹੈ ਬੱਗਾ ਜੀ ਵੀ ਜਿਹੜੀ ਸ਼ਰਧਾਲੂਆਂ ਦੀ ਗੱਲ ਹੈ, ਇੱਥੇ ਤਾਂਤਾ ਲੱਗਿਆ ਵਾ ਸੰਗਤ ਦਾ, ਔਰ ਸਾਨੂੰ ਵੀ ਇਹਦਾ ਕੋਈ ਅੰਦਾਜ਼ਾ ਨਹੀਂ ਹੈ ਜੀ। ਜਿਨ੍ਹਾਂ ਦਾ ਉਹਨਾਂ ਨਾਲ ਪਿਆਰ ਸੀ, ਚਾਹੇ ਕਿਤੇ ਵੀ ਬੈਠਾ ਹੈ, ਉਹਨਾਂ ਨੇ ਹਾਜ਼ਰੀ ਲਵਾਈ ਇੱਥੇ ਆ ਕੇ। ਮੈਂ ਸਮੂਹ ਸੰਗਤਾਂ ਦਾ, ਜਿੰਨੇ ਵੀ ਇਲਾਕੇ ਦੀਆਂ ਸ਼ਖਸੀਅਤਾਂ, ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੇ ਕੀਮਤੀ ਟਾਈਮ 'ਚੋਂ ਟਾਈਮ ਕੱਢ ਕੇ ਇੱਥੇ ਉਹਨਾਂ ਨੂੰ ਗੁਰੂ ਜੀ ਨੂੰ ਸ਼ਰਧਾਂਜਲੀ ਦਿੱਤੀ ਹੈ। ਬਾਬਾ ਜੀ ਦੀ ਅਗਲੀ ਗੱਦੀ ਦੇ ਵਾਰਸ ਕੌਣ ਹੋਣਗੇ ਜੀ? ਜਿਹੜੀ ਗੱਦੀ ਦੀ ਗੱਲ ਹੈ ਉਹਦੇ ਬਾਰੇ ਹਲੇ ਕੋਈ ਗੱਲਬਾਤ ਨਹੀਂ ਕੀਤੀ ਹੈ। ਅਸੀਂ 3 ਭਰਾ ਹੈ, ਤਿੰਨੇ ਹੀ ਸੰਗਤ ਦੀ ਸੇਵਾ ਕਰਾਂਗੇ, ਬਾਕੀ ਜੋ ਸੰਗਤ ਦਾ ਫੈਸਲਾ ਹੈ ਸਾਨੂੰ 3 ਭਰਾਵਾਂ ਨੂੰ ਸਿਰ ਮੱਥੇ ਹੋਊਗਾ। 12 ਤਰੀਕ ਨੂੰ ਜੋ ਭੋਗ ਹੈ, ਅੰਤਿਮ ਕਿਰਿਆ ਹੈ, ਸ਼ਰਧਾਂਜਲੀ ਸਮਾਰੋਹ ਹੈ, ਬਾਕੀ ਜੋ ਹੈ ਸਾਡੇ ਪ੍ਰਧਾਨ ਸਾਹਿਬਾਨ ਹੈ, ਸਾਡੀ ਸਮੂਹ ਸੰਗਤ ਹੈ, ਜੋ ਵੀ ਇਹ ਜਿਹਨੂੰ ਵੀ ਜੋ ਮੁਰਾਤਬਾ ਦਊਂਗੀ, ਬਾਕੀ ਜੋ ਜਿਸ ਤਰ੍ਹਾਂ ਵੀ ਅਸੀਂ ਫਿਰ ਪਹਿਲਾਂ ਵੀ ਅਸੀਂ ਸੰਗਤ ਦੀ ਸੇਵਾ ਕਰਦੇ ਹਾਂ, ਗਊ ਗਰੀਬ ਦੀ ਸੇਵਾ ਕਰਦੇ ਹਾਂ, ਅੱਗੇ ਵੀ ਅਸੀਂ ਸੇਵਾ ਕਰਦੇ ਆ ਰਹਾਂਗੇ। ਸਾਨੂੰ ਗੱਦੀਆਂ ਦਾ ਕੋਈ ਲਾਲਚ ਨਹੀਂ, ਨਾ ਕਿਸੇ ਹੋਰ ਦਾ, ਪਰ ਜੋ ਸੰਗਤ ਦਾ ਹੁਕਮ ਹੋਊਗਾ ਉਹ ਸਾਨੂੰ ਸਿਰ ਮੱਥੇ ਹੋਊਗਾ। ਸਾਡਾ ਕਿਸੇ ਕੌਮ ਨਾਲ, ਕਿਸੇ ਧਰਮ ਨਾਲ, ਕਿਸੇ ਮਜ਼ਹਬ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਸਾਡੇ ਪਿਤਾ ਜੀ ਦੀ ਜੋ ਸਿੱਖਿਆ ਸੀ ਉਹੀ ਸੰਗਤਾਂ ਨੂੰ ਉਪਦੇਸ਼ ਹੈ। ਹਰ ਧਰਮ ਦਾ, ਹਰ ਕੌਮ ਦਾ, ਹਰ ਮਜ਼ਹਬ ਦਾ ਸਤਿਕਾਰ ਕਰੋ, ਕੀੜੀ ਤੋਂ ਲੈ ਕੇ ਹਾਥੀ ਤੱਕ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ, ਸਭ ਵਿੱਚ ਇੱਕ ਵਾਰ ਵਾਰ ਪਰਮੇਸ਼ਵਰ ਦਾ ਵਾਸਾ ਦੇਖੋ। ਔਰ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ ਕਿ 12 ਤਰੀਕ ਨੂੰ ਵੱਧ ਤੋਂ ਵੱਧ ਹੁੰਮ ਹੁੰਮ ਅੱਗੇ ਪਹੁੰਚੋ ਜੀ। ਚੱਕਣਾ ਚਾਹੋਗੇ ਜੀ? ਮੈਂ ਸਮਝਦਾ ਕਿ ਬਾਬਾ ਪਿਆਰਾ ਸਿੰਘ ਦਾ ਜਾਣਾ ਇਹ ਸਮੁੱਚੇ ਗਰੀਬ ਜਨਤਾ ਲਈ ਔਰ ਖਾਸ ਤੌਰ 'ਤੇ ਸ਼ਡੂ ਕਾਸਟ ਭਰਾਵਾਂ ਲਈ ਜੀ, ਦਬੇ ਕੁਚਲੇ ਲੋਕਾਂ ਲਈ ਹੈ। ਉਹ ਕਿਸੇ ਇੱਕ ਧਰਮ ਚਾਹੇ ਉਹ ਜੀ ਕਿਸਾਨ ਹੈ, ਚਾਹੇ ਕੋਈ ਬ੍ਰਾਹਮਣ ਹੈ, ਚਾਹੇ ਕੋਈ ਖੱਤਰੀ ਹੈ, ਕਿਸੇ ਵੀ, ਕਿਉਂਕਿ ਬਾਬਾ ਪਿਆਰਾ ਸਿੰਘ ਸਰਵ ਧਰਮ ਦਾ ਸਾਮੀ ਸੀ ਜੀ, ਔਰ ਗਰੀਬ ਦੀ ਮਦਦ ਕਰਨ ਵਾਲਾ ਸੀ। ਇਹਨਾਂ ਦਾ ਅਕਾਲ ਚਲਾਉਣਾ ਮੈਂ ਸਮਝਦਾ ਸਾਡੇ ਸਮੁੱਚੇ ਕੌਮ ਲਈ ਔਰ ਸਾਡੇ ਪੰਜਾਬ ਲਈ, ਜਿੱਥੇ ਜਿੱਥੇ ਵੀ ਇਹਨਾਂ ਦੇ ਅਨਿਆਈ ਬੈਠੇ ਨੇ, ਰਾਮਲੇਵਾ ਬੈਠੇ ਹੈ, ਉਹਨਾਂ ਨੂੰ ਇਸ ਗੱਲ ਦਾ ਬਹੁਤ ਦੁੱਖ ਵੀ ਹੈ। ਔਰ ਕਹਿ ਸਕਦੇ ਕਿ ਸਾਨੂੰ ਇੱਕ ਬਹੁਤ ਬੜਾ ਇੱਕ ਮਾਰਗ ਦਰਸ਼ਕ ਜੀ ਜਿਹੜਾ ਗਰੀਬਾਂ ਦਾ, ਉਹ ਸਾਡੇ ਕੋਲੋਂ ਮਸੀਹਾ ਦੇ ਤੌਰ 'ਤੇ ਜਿਹੜਾ ਕੰਮ ਕਰਦਾ ਸੀ ਉਹ ਸਾਥੋਂ ਜੁੜ ਰੱਬ ਨੇ ਖੋ ਗਿਆ। ਆਖਰੀ ਵਾਰੀ ਕਦੋਂ ਗੱਲ ਹੋਈ ਤੁਹਾਨੂੰ ਪਤਾ? ਮੇਰੇ ਅਜੇ ਹਫ਼ਤਾ ਮੇਰੇ ਨਾਲ ਗੱਲ ਹੋਈ ਆ ਉਹਨਾਂ ਦੀ। ਉਹਨਾਂ ਨੂੰ
ਬੜਾ ਚਿੰਤਾ ਸੀ ਆਪਣੇ ਲੋਕਾਂ ਦੀ, ਗਰੀਬਾਂ ਦੀ, ਕਿ ਗਰੀਬਾਂ ਨਾਲ ਕਿਆ ਹੋ ਰਿਹਾ ਔਰ ਸਰਕਾਰਾਂ ਕਿਆ ਕਰ ਰਹੀਆਂ ਸਾਡੇ ਲੋਕਾਂ ਦੇ ਨਾਲ, ਜੋ ਬਾਬਾ ਸਾਹਿਬ ਅੰਬੇਦਕਰ ਨੇ ਆਪਣੇ ਵਿਧਾਨ ਦੇ ਵਿੱਚ ਸਾਡੇ ਲਈ ਸਹੂਲਤਾਂ ਰੱਖੀਆਂ ਤੀਆਂ 70 ਸਾਲਾਂ 'ਚ, ਉਹਦੇ ਉਹ ਨਹੀਂ ਪੂਰੀਆਂ ਹੋ ਸਕੀਆਂ। ਇਸ ਲਈ ਚਿੰਤਾ 'ਚ ਤੇ ਮੈਨੂੰ ਵੀ ਕਿਹਾ ਮੈਨੂੰ ਜਲਦੀ ਆ ਕੇ ਮਿਲ ਜਾ। ਮੈਂ ਸਾਊਥ ਗਿਆ ਸੀ ਆਮ ਤੌਰ 'ਤੇ ਪਾਰਲੀਮੈਂਟ ਦੀ ਕਮੇਟੀ ਦੀ ਮੀਟਿੰਗਾਂ 'ਚ, ਉਹਦੇ ਕਰਕੇ ਮੈਂ ਇਕੱਲੇ ਆਇਆ ਸੀ। ਇੱਥੇ ਆ ਕੇ ਪਤਾ ਲੱਗਿਆ ਕਿ ਬਾਬਾ ਜੀ ਅਕਾਲ ਚਲਾਣਾ ਕਰਕੇ ਸੱਚਖੰਡ ਚਲੇ ਗਏ, ਪਰ ਮੈਂ ਸਮਝਦਾ ਕਿ ਉਹਨਾਂ ਦੀ ਜਿਹੜੀ ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਜਿਹੜੀ ਸੋਚ ਹੈ ਲੋਕਾਂ ਲਈ, ਗਰੀਬਾਂ ਲਈ, ਸਾਰੇ ਲੋਕਾਂ ਲਈ, ਉਹ ਸਾਡੇ ਲਈ ਇੱਕ ਮਾਰਗ ਦਰਸ਼ਨ ਹੈ ਔਰ ਸਾਡਾ ਫਰਜ਼ ਬਣਦਾ ਹੈ ਕਿ ਉਹਦੀ ਵਿਚਾਰਧਾਰਾ ਨੂੰ ਲੈ ਕੇ ਅਸੀਂ ਅੱਗੇ ਚੱਲੀਏ ਔਰ ਲੋਕਾਂ 'ਚ ਪ੍ਰਚਾਰ ਕਰੀਏ। ਔਰ ਮੈਨੂੰ ਉਮੀਦ ਹੈ ਕਿ ਜੋ ਕੁਛ ਬਾਬਾ ਪਿਆਰਾ ਸਿੰਘ ਕਰਕੇ ਇੱਕ ਹਿਸਟੋਰੀ 'ਤੇ ਇੱਕ ਮੀਲ ਪੱਥਰ ਲਾ ਕੇ ਉਹ ਚਲੇ ਗਏ ਨੇ, ਔਰ ਸਾਨੂੰ ਸਮੁੱਚੇ ਗਰੀਬ ਲੋਕਾਂ ਨੂੰ, ਸ਼ਡਿਊਲ ਕਾਸਟਾਂ ਨੂੰ, ਦਬੇ ਕੁਚਲਿਆਂ ਨੂੰ, ਪਿਛੜੇ ਹੋਇਆਂ ਨੂੰ, ਜਿਨ੍ਹਾਂ ਨੂੰ ਕਿਸੇ ਟਾਈਮ 'ਚ ਅਨਟੱਚੇਬਲ ਕਿਹਾ ਜੀ, ਉਹਨਾਂ ਦਾ ਮਸੀਹਾ ਬਣ ਕੇ ਉਹਨੇ ਕੰਮ ਕੀਤਾ, ਉਹਨੇ ਜਾਗਰਤੀ ਲਿਆਂਦੀ ਹੈ। ਔਰ ਮੈਨੂੰ ਸਮਝਦਾ ਕਿ ਇਹਨਾਂ ਦੀ ਸੋਚ ਨੂੰ ਅਸੀਂ ਪਿੱਛੇ ਨਹੀਂ ਜਾਣ ਦੇਵਾਂਗੇ। ਸੰਗਤ ਨੂੰ ਅਪੀਲ ਹੈ ਕਿ ਬਾਬਾ ਪਿਆਰਾ ਸਿੰਘ ਦੀ ਜਿਹੜੀ ਵਿਚਾਰਧਾਰਾ ਹੈ ਉਹਨੂੰ ਆਪਾਂ ਅੱਗੇ ਲੈ ਕੇ ਵਧਣਾ ਹੈ, ਤਾਂ ਕਿ ਇੱਥੇ ਗਰੀਬਾਂ ਦਾ ਬੋਲਬਾਲਾ ਹੋਵੇ, ਕਿਉਂਕਿ ਬਿਨਾਂ ਪੋਲੀਟੀਕਲ ਸ਼ਕਤੀ ਤੋਂ ਗਰੀਬਾਂ ਦੀ ਤਰੱਕੀ ਨਹੀਂ ਹੋ ਸਕਦੀ। ਇਹ ਉਹਨਾਂ ਦੀ ਸੋਚ ਸੀ ਕਿ ਜੋ ਬਾਬਾ ਸਾਹਿਬ ਦੀ ਸੋਚ ਸੀ ਡਾਕਟਰ ਅੰਬੇਦਕਰ ਸਾਹਿਬ ਦੀ, ਕਿ ਜਿੰਨਾ ਤੱਕ ਸਾਡੇ ਕੋਲ ਰਾਜ ਸੱਤਾ, ਇਕਨੋਮੀਕਲੀ ਅਸੀਂ ਤਕੜੇ ਨਹੀਂ ਹੁੰਦੇ, ਸੋਸ਼ਲੀ ਔਰ ਰਿਲੀਜੀਅਸ ਧਾਰਮਿਕ ਤੌਰ 'ਤੇ ਬਰਾਬਰਤਾ ਨਹੀਂ ਆਉਂਦੀ, ਕਿਉਂਕਿ 70 ਸਾਲਾਂ ਦੀ ਆਜ਼ਾਦੀ 'ਚ ਅੱਜ ਵੀ ਮੈਂ ਸਮਝਦਾ ਬਰਾਬਰਤਾ ਨਹੀਂ ਆਈ। ਅੱਜ ਵੀ ਸਾਨੂੰ ਜਿਹੜੇ ਗਰੀਬ ਲੋਕ ਹੈ, ਸ਼ਡਿਊਲ ਕਾਸਟ ਹੈ, ਇਹਨਾਂ ਨੂੰ ਮੰਦਰ ਗੁਰਦੁਆਰਿਆਂ 'ਚ ਅੱਜ ਵੀ ਨਹੀਂ ਜਾਣ ਦਿੱਤਾ ਜਾਂਦਾ, ਬਰਾਬਰਤਾ ਨਹੀਂ ਹੈ ਅੱਜ ਵੀ ਕਾਸਟ ਦੇ ਨਾਂ 'ਤੇ। ਇਸ ਲਈ ਵਿਰੋਧ ਇਸ ਕਰਕੇ ਕੁਝ ਲੋਕ ਕਰਦੇ ਸੀ ਕਿ ਸ਼ਡਿਊਲ ਕਾਸਟ ਦੀ ਬਾਬਾ ਪਿਆਰਾ ਸੀ, ਕਿਉਂਕਿ ਜਿਹੜਾ ਨਵੇਂ ਬਜ਼ੁਰਗਾਂ ਨੇ ਪਿਆਰਾ ਰੱਖਿਆ ਉਹ ਰੱਬ ਦਾ ਵੀ ਪਿਆਰਾ ਸੀ, ਸੰਗਤ ਦਾ ਵੀ ਪਿਆਰਾ ਸੀ।